हाँ किसी ਨੂੰ ਭੇਜਿਓ ਨਾ ठीक है स्टेटस ਤੇ ਨਾ ਪਾਓ ठीक है नहीं पाऊंगी सॉरी चलो उधर बैठ बैठ ਆਪਾਂ ਹੁਣ ਹੋਟਲ ਛੱਡ ਰਹੇ ਆ ਆਪਣਾ ਕਿੱਥੇ ਚੱਲਿਆ ਕਾਕਾ ਹੁਣ ਆਪਾਂ ਅੱਗੇ ਚੱਲਦੇ ਹਾਂ ਕਲੂਪ ਦੇਸ਼ ਨੂੰ ਛੱਡ ਰਹੇ ਹਾਂ ਕਿਹੜੇ ਦੇਸ਼ ਨੂੰ ਚੱਲਦਾ ਯਾਰ ਪਾਪਾ ਵਾਲੀ ਵੀ ਸੀਗੀ ਪਰ ਗੱਟੋ ਤੂੰ ਪਹਾੜੀ ਹੋਰ ਪਾਸੇ ਨੂੰ ਸੀ ਅੱਜ ਤੂੰ ਭਰਾਵਾ ਐ ਮੁੜਨੀ ਨਹੀਂ ਸੀ ਕਾਰ ਮੈਂ ਉੱਥੋਂ ਪੱਠਾ ਮੂੰਹ ਕਰਕੇ ਰਹਿ ਕੇ ਆਇਆ ਸੁਲਤਾਨ ਸਵੇਰੇ ਕੱਲ ਸ਼ਾਮੀ ਬੈਗ ਕੱਢ ਕੇ ਉਧਰ ਨੂੰ ਮੂੰਹ ਫਾੜ ਕੇ ਤਾਂ ਚੜਦੀ ਪਤਾ ਲੱਗਦਾ ਦੂਜੇ ਗੇਟ ਵੀ ਕਾਰ ਦੀ ਜਾਨ ਨਿਕਲ ਗਈ ਬਾਏ ਫਿਰ ਮਿਲਾਂਗੇ ਕਿੰਨਾ ਫਾਇਦਾ ਨਹੀਂ ਹੈ ਨਾ देख हाँ बस ये ना देखो वाटरफॉल गंदी हाँ जी पुत्त उठो और सुल्तान ਉਹਦੇ ਕਿੱਦਾਂ ਨਹੀਂ ਗੋਲਡ ਕਿੰਨੇ ਵੱਡੇ ਵੱਡੇ ਚੰਗੇ ਉਹ ਅੱਗੇ ਲੰਘੇ ਉਹ ਬਲੈਕ ਦੀ ਸਭ ਤੋਂ ਵੱਡੀ ਹੈ 1000 ਸਾਲ ਤੁਹਾਨੂੰ ਪਤਾ ਉਹ ਸਪਾਈਡਰ ਮੰਕੀ ਜਿਹੜੇ ਹੁੰਦੇ ਉਹ ਫਰਸ਼ ਤੇ ਹੀ ਨਹੀਂ ਹੁੰਦੇ ਅੱਛਾ ਮਲੇਸ਼ੀਆ ਮਲੇਸ਼ੀਆ ਕਹਿੰਦੇ ਆ ਮਲੇਸ਼ੀਆ ਫੋਟੋ ਜ਼ਿਆਦਾ ਹੀ ਆ ਕੀ ਵਰਲਡ ਦੀ ਬਿਗੇਸਟ 10,000 ਫੁੱਟ ਤੋਂ ਵੱਧ ਉਚਾਈ ਦੇ ਉੱਤੇ ਮੌਸਮ ਦੇ ਹਿਸਾਬ ਨਾਲ world's longest 10,000 फुट तो longest yes किलोमीटर आवती मजे आए पापा ਆਉਂਦਾ ਅੰਦਰ ਉਸ ਕਰਕੇ ਆਵਾਜ਼ਾਂ ਆਉਂਦੀਆਂ ਉਹਦੇ ਸਾਈਡਾਂ ਤੇ ਪੱਕੇ ਲੱਗੇ ਹੁੰਦੇ ਆ ਉਹਦੇ ਸਾਈਡਾਂ ਤੋਂ ਸੋਨੀ ਕਿੰਨੀ ਆ ਅਪਰੋਕਸੀਮੇਟਲੀ ਇਹ ਟਨਲ ਕਿੰਨੀ ਲੌਂਗ ਆ 10 ਕਿਲੋਮੀਟਰ ਹੋਰ ਪਲੇਟ ਜਿਹੜੀ ਧਰਤੀ ਜਿੱਥੇ ਜੁੜੀ ਸੀਗੀ ਉਧਰਲੇ ਪਾਸੇ ਉਹ ਏਰੀਆ ਆ ਜਾਂਦਾ ਤਾਂ ਬਾਹਰ ਜਾ ਕੇ ਤੁਹਾਨੂੰ ਦਿਸਣ ਵਾੜ ਜਾਣਾ ਕਿੱਥੇ ਆ ਗਿਆ ਕਿਹੜਾ ਹਾਂਜੀ ਹੁਣ ਆਪਾਂ ਨਾਰਥ ਪੋਰਟਲ ਤੇ ਪਹੁੰਚ ਗਏ ਬੁੱਧੀ ਤੇ 10 ਕਿਲੋਮੀਟਰ ਸਪੀਡ ਘਟਾਉਣ ਕਰਤਾ ਕੁਝ ਇੱਕਦਮ ਬਾਹਰ ਦਰਾਮਦਾਰੀ ਜਾ ਕੇ ਕਹਿੰਦੇ ਬਾਹਰ ਮੋਰੇ ਦਰਿਆ ਜੀ ਡਿੱਗੇ ਹੋਮੋ ਨਹੀਂ ਤਾਂ ਇਦਾਂ ਕੀਤੀ ਹੈ ਹੁਣ ਦੇਖੇ ਪਹਾੜ ਕਿੱਦਾਂ ਬਾਹਰ ਫਟ ਗੰਦੀ ਆ ਹਾਂਜੀ ਸੱਚੀ ਉਹ ਪਹਿਲਾਂ ਉਸ ਪਿੱਛੇ ਬਸ ਦੇਖੀ ਨਾਲ ਹੀ ਮਮਾ ਆਪਣੇ ਪਿੱਛੇ ਹਾਂਜੀ ਬੁੱਤ ਹਾਂ ਦੇਖਾਂ ਆ ਗਿਆ ਬੁੱਤ ਚਨਾਬ ਰਿਵਰ ਚਨਾਬ ਹਾਂ ਦਤਾਲ ਚੰਦਰ ਰਿਵਰ ਚੰਦਰਾ ਰਿਵਰ ਇੱਥੇ ਕਹਿੰਦੇ ਅੱਗੇ ਜਾ ਕੇ ਇਹਦਾ ਨਾਮ ਚਨਾਬ ਥੋੜੀ ਪਾਰ ਕਰ ਸਕਦੇ ਨੇ ਹਾਂ ਪਰ ਜੇ ਆਪਾਂ ਇੱਥੇ ਵੀ ਆ ਪਤਾ ਕਿਉਂ ਇਹ ਮਾਰ
ਹਾਂਜੀ ਭੁੱਖ ਲੱਗਦਾ ਹੁੰਦਾ ਹੁਣ ਤਾਂ ਸਨਸਕ੍ਰੀਨ ਲਾ ਲਈ ਤੁਸੀਂ ਧੋਣ ਨਹੀਂ ਫਟਣੀ ਬਿੱਲੋ ਹਾਂ ਪਾਪੂਲਰ ਵਰਗੀ ਕਿਸਮ ਆ ਇੱਕ ਇਹਨਾਂ ਦੇ ਬੈਟ ਬਣਦੇ ਹਾਂਜੀ ਇਹਨਾਂ ਦੇ ਪਾਪੂਲਰ ਵਰਗੇ ਪੱਤੇ ਪਰਬਤ ਉਹਦੇ ਚ ਆਉਂਦਾ ਜਦੋਂ ਰੋਹਤਾਂਗ ਪਾਸੇ ਸੜਕ ਹੁੰਦੀ ਨਹੀਂ ਸੀ ਉਹਨਾਂ ਸਮੇਂ ਜੋ ਤੁਰ ਕੇ ਇੱਧਰ ਆਇਆ ਸੀਗਾ ਹਾਂ ਉਹ ਹੈਲੀਪੈਡ ਉੱਤੇ ਥੱਲੇ ਇਹਨੂੰ ਹੁਣ ਇੱਥੇ ਉਹ ਹੈਲੀਕਾਪਟਰ ਉੱਤੇ ਦਿੰਦੇ ਇਹ ਸਿਸੂ ਇੱਥੇ ਆਇਆ ਸੀਗਾ ਉਹ ਕਹਿੰਦਾ ਸੀ 6 ਦਿਨ ਚ ਪਹੁੰਚੀ ਸੀ ਉੱਤੋਂ ਦੀ ਅੱਛਾ ਤੇ ਬੜਾ ਕਹਿੰਦਾ ਉਹ ਔਖੇ ਰਾਹ ਹੁੰਦੇ ਸੀ ਫਿਰ ਦੜਾਈ ਕਰਨੀ ਤੇ ਦੂਜੀ ਸਾਈਡ ਤੇ ਦੇਖਿਆ ਸੀ ਇਹਨੂੰ ਮੈਨੂੰ ਲੱਗਿਆ ਪਲੀਜ਼ ਕਾਰ ਪਰ ਪਲੀਜ਼ ਹੈਲੋ ਸਕਾਰਪੀਓ ਹਾਂ ਉਹਦਾ ਬ੍ਰੇਕ ਹੀ ਆਣਾ ਆਇਆ ਕਿੱਦਾਂ ਕਰਦੀ ਉਹ ਜੀ ਕਲਪੀ ਮੈਂ ਨਹੀਂ ਖਾਣਾ वैसे स्नो पॉइंट कहाँ से शुरू होता है बर्फ कहाँ तक मिल सकता है आपको टॉप पे शिंकुला में मिलेगा दुनिया नहीं छोड़ आए वो गलियां दुनिया थोड़ी छोड़ आए हम वो गलियां छोड़ आए